हेलो डियर स्टूडेंट्स, आप सबका स्वागत करता हूँ एक बार फिर से अपने इस यूट्यूब चैनल डिस्ट्रिक्ट ज्ञान में। तो आज हम रीजनिंग एबिलिटी की जो सेकंड क्लास है वो आपके लिए लेके आए हैं। तो पहले मैंने एक वीडियो तैयार की थी, तो उसमें मैंने आपको लॉजिकल रीजनिंग और वर्बल रीजनिंग के बारे में जो 30 क्वेश्चन हैं वो सॉल्व करके बताए थे किस तरह से आप उनको सॉर्ट आउट कर सकते हैं। तो आज इस वीडियो में पार्ट टू लेके आया हूँ। तो आज इस वीडियो में 9th और 11th क्लास की जो एडमिशन के लिए आप एग्ज़ाम देने वाले हैं, तो उसके लिए जो पहला जो 30 क्वेश्चन जो आएंगे वो रीजनिंग के आएंगे। तो उसमें दो ऑप्शन आएंगी, लॉजिकल और वर्बल की। तो कुछ क्वेश्चन भी पूछे जाते हैं कि लॉजिकल और वर्बल में क्या अंतर है। तो लॉजिकल में कुछ जो शेप्स होती हैं वो आपको आएंगी, वर्बल में आपको कुछ मेंटल एबिलिटी के जो क्वेश्चन हैं वो आएंगे, आपको अपनी तरफ से जो लॉजिक लगा के वो क्वेश्चन के आंसर जो है वो करने हैं। तो यहाँ पर जो आपका पेपर होगा वो दो तरीके से आएगा। तो एक बार फिर से मैं यहाँ पे कुछ रिपीट कर देता हूँ कुछ जो बातें। तो आपका जो टाइमिंग रहेगा वो 3 घंटे का होगा, मैक्सिमम जो मार्क्स हैं वो 150 हैं, क्वेश्चन भी आपको 150 ही आएंगे, तो सारे अपने करने हैं। तो इसमें दो पार्ट होंगे, पार्ट वन में रीजनिंग होगी और पार्ट टू में आपको ये जो 6 सब्जेक्ट हैं वो आपको पढ़ने पड़ेंगे। तो कुछ कमेंट्स भी आए थे कि रजिस्ट्रेशन कर दी है, अब एग्ज़ाम के लिए कौन से सब्जेक्ट जो हैं वो पढ़ने हैं। तो यहाँ पर आप देख सकते हैं, इनके लिए आपको मैथमेटिक्स, साइंस, सोशल साइंस, पंजाबी, इंग्लिश, हिंदी, ये सब्जेक्ट आपको पढ़ने पड़ेंगे। तो ये 120 नंबर के होंगे, 30 नंबर की आपकी रीजनिंग आएगी। सभी क्वेश्चन करने जरूरी हैं, सभी का एक नंबर होगा। आपको ओएमआर शीट जो मिलेगी उसमें आपने सही तरह फिल करनी है। तो ओएमआर के रिगार्डिंग मैं नेक्स्ट वीडियो लाने वाला हूँ, वहाँ पर आपको बताऊँगा कैसे आपने फिल करनी है, ताकि अगर कोई गलती हो गई तो आपका रिजल्ट नहीं आएगा। इसलिए बड़े ध्यान से ओएमआर शीट फिल करनी है। तो वैसे तो आपने जो 8th और 10th क्लास के जो एग्ज़ाम दिए हैं वहाँ पे आपने ओएमआर शीट भरी होगी, बट ये ओएमआर शीट जो है वो अलग तरह की होगी, तो इसलिए यहाँ पे आपने ध्यान से फिल करनी है, वरना आपका जो आंसर है जो रिजल्ट है वो लेट हो सकता है या फिर कैंसिल हो सकता है। तो आपके पेपर में कोई भी नेगेटिव मार्किंग नहीं है, इसलिए आपने सभी क्वेश्चन के आंसर जो है करके आने हैं। तो यहाँ पर देखिए, जैसे मैंने आपको बताया कि ओएमआर शीट में ध्यान से बना है, यहाँ पर स्पेशल लिखा है कि कोई भी फ्लूड यूज़ नहीं करनी है। आपका जो भी पेपर आएगा वो दो मीडियम में आएगा, पंजाबी और इंग्लिश, दोनों में से जो भी आपका सब्जेक्ट होगा या जो मीडियम आपका है उसके अकॉर्डिंग आप जो आंसर है वो दे सकते हैं। तो चलिए अब मैं आपको जो रीजनिंग के क्वेश्चन है वो यहाँ पे सॉर्ट आउट करके दिखाने वाला हूँ। तो चैनल में नहीं है तो प्लीज़ चैनल को सब्सक्राइब कर लेना। काफ़ी सारे जो सब्सक्राइबर हैं हमारे चैनल के साथ जुड़े हैं, टेलीग्राम पर भी हैं, तो जिससे कि उनको जो सभी अपडेट्स हैं वो मिलती रहती हैं। अगर आप चैनल में नए हैं तो चैनल को सब्सक्राइब कर लेना, और अगर वीडियो अच्छी लगेगी तो वीडियो को भी जरूर लाइक करना, और अपने फ्रेंड के साथ भी इस वीडियो को जरूर शेयर कर देना। अगर आपके कोई ग्रुप्स बने हैं वहाँ पर भी वीडियो को आप शेयर कर सकते हैं। तो चलिए अब मैं वीडियो को शुरू करता हूँ। तो सबसे पहला जो क्वेश्चन है यहाँ पर जो रीजनिंग के क्वेश्चन आएंगे, तो सबसे पहले क्वेश्चन को हम सॉर्ट आउट करते हैं। तो यहाँ पर मैं अपनी जो लैंग्वेज है वो चेंज करूँगा, क्योंकि ये जो पेपर है वो पंजाबी या इंग्लिश में है, तो इसलिए मैं अभी पंजाबी में यहाँ से आपके जो क्वेश्चन के आंसर है वो सारे दूंगा। तो कुछ कमेंट्स भी आते हैं या फिर कुछ मुझसे पूछा भी जाता है कि मैं हिंदी में क्यों जो वीडियोज़ है वो बनाता हूँ। तो यहाँ पर मैं बता दूँ कि मेरे जो वीडियोज़ होती हैं वो पंजाब में नहीं, पंजाब के बाहर भी, इंडिया में, पूरे इंडिया में मेरी वीडियो जो है वो देखी जाती हैं। इतना ही नहीं, फॉरेन कंट्रीज़ में भी कुछ कंट्रीज़ हैं जहाँ पर मेरी जो वीडियोज़ है वो देखी जाती हैं, इसलिए मुझे हिंदी लैंग्वेज जो है वो यूज़ करनी पड़ती है। तो काफ़ी सारे आप भी मुझे सपोर्ट कर रहे हैं, काफ़ी सारे आपके कमेंट्स भी आते हैं, तो किसी को कोई भी, मुझे नहीं लगता किसी को कोई प्रॉब्लम है। तो अब मैं आपको पंजाबी में इनके जो आंसर है वो सारे बताने वाला हूँ।
ਤੋ ਚਲੀਏ ਸਾਰਿਆਂ ਤੋਂ ਪਹਿਲਾਂ ਆਪਾਂ ਪਹਿਲਾ ਕੁਸ਼ਚਨ ਜਿਹੜਾ ਵਾ ਚੈੱਕ ਕਰਦੇ ਹਾਂ। ਅਤੇ ਪਹਿਲਾ ਕੁਸ਼ਚਨ ਹੈਗਾ ਕਿ ਹੇਠਾਂ ਦਿੱਤੇ ਪ੍ਰਸ਼ਨਾਂ ਵਿੱਚ ਗਲਤ ਵੱਖਰੇ ਅੰਕ ਜਾਂ ਪਦ ਦੀ ਦਿੱਤੇ ਵਿਕਲਪਾਂ ਵਿੱਚੋਂ ਚੋਣ ਕਰੋ। ਤੋ ਇੱਥੇ ਜਿਹੜੇ ਕੁਸ਼ਚਨ ਜਿਹੜਾ ਪੁੱਛਿਆ ਗਿਆ ਹੈ ਇਹਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਆਪਾਂ ਓਡ ਨੰਬਰ ਆ, ਦੇਖੋ ਇੱਥੇ ਲਿਖਿਆ ਰੋਂਗ ਜਾਂ ਓਡ ਨੰਬਰ ਇਹਦੇ ਵਿੱਚ ਆਪਾਂ ਲੱਭਣਾ ਵੀ ਜੇ ਗਲਤ ਜਾਂ ਰੋਂਗ ਨੰਬਰ ਕਿਹੜਾ ਵਾ ਇਹਦੇ ਵਿੱਚ। ਅਤੇ ਉਹਦੇ ਵਾਸਤੇ ਆਪਾਂ ਦੇਖਾਂਗੇ ਕਿ ਹੁਣ ਦੇਖੋ ਇਹਦੇ ਵਿੱਚ ਅਲੱਗ ਕੀ ਆ। ਸਭ ਤੋਂ ਪਹਿਲਾਂ ਦੇਖਾਂਗੇ ਆਪਾਂ, ਪਹਿਲੇ ਤੋਂ ਸ਼ੁਰੂ ਕਰਾਂਗੇ ਆਪਾਂ, 3 5 3 ਆ, ਠੀਕ ਹੈ ਜੀ, ਇਹਦਾ ਕੁਛ ਕੰਬੀਨੇਸ਼ਨ ਜਿਹਾ ਨਹੀਂ ਬਣ ਰਿਹਾ। ਦੂਸਰਾ ਆਪਾਂ ਦੇਖਾਂਗੇ 2 3 4 ਕੰਬੀਨੇਸ਼ਨ ਬਣ ਰਿਹਾ ਜੀ, 2 ਤੋਂ ਬਾਅਦ 3 ਆਉਂਦਾ, 3 ਤੋਂ ਬਾਅਦ 4 ਆਉਂਦਾ। ਇਸੇ ਤਰ੍ਹਾਂ ਅਗਲਾ ਵੀ ਕੰਬੀਨੇਸ਼ਨ ਬਣ ਰਿਹਾ ਜੀ, 1 ਤੋਂ ਬਾਅਦ 2 ਆਉਂਦਾ, 3 ਆਉਂਦਾ। ਇਸੇ ਤਰ੍ਹਾਂ ਹੀ ਅਗਲਾ ਵੀ ਕੰਬੀਨੇਸ਼ਨ ਬਣ ਰਿਹਾ, 4 ਆਉਂਦਾ, 5 ਆਉਂਦਾ, 6 ਆਉਂਦਾ। ਇਹਦਾ ਮਤਲਬ ਕੀ ਹੈ ਕਿ ਜਿਹੜੇ ਕੰਬੀਨੇਸ਼ਨ ਬਣ ਰਹੇ ਆ ਇਹ ਸਾਰੇ ਕੰਬੀਨੇਸ਼ਨ ਬਣ ਰਹੇ ਆ, ਅਤੇ ਓਡ ਨੰਬਰ ਕਿਹੜਾ ਇਹਦੇ ਵਿੱਚ, ਪਹਿਲੇ ਵਾਲਾ। ਇਹਦਾ ਆਨਸਰ ਕੀ ਆਏਗਾ, ਪਹਿਲੀ ਆਪਸ਼ਨ ਆਏਗੀ, ਓਡ ਨੰਬਰ ਜਿਹੜਾ ਕਿ ਅਲੱਗ ਹੋਏਗਾ। ਤੁਹਾਨੂੰ ਇਹ ਕੁਝ ਕੁਸ਼ਚਨ ਆ ਇਹ ਕਿ ਸੇਮ ਇਸੇ ਤਰ੍ਹਾਂ ਇਹੀ ਕੁਸ਼ਚਨ ਆਉਣਗੇ, ਦੇਖੋ ਇਹ ਕੁਸ਼ਚਨ ਨਹੀਂ ਆਉਣਗੇ, ਇਸ ਤਰ੍ਹਾਂ ਦੇ ਰਲਦੇ ਮਿਲਦੇ ਕੁਸ਼ਚਨ ਆਉਣਗੇ ਤੁਹਾਨੂੰ। ਇਸ ਲਈ ਤੁਸੀਂ ਜਿਵੇਂ ਮੈਂ ਤੁਹਾਨੂੰ ਸਮਝਾ ਰਿਹਾ, ਤੁਸੀਂ ਇੱਦਾਂ ਦੇ ਕੋਈ ਕੁਸ਼ਚਨ ਆਏਗਾ ਤਾਂ ਉਹਦੇ ਵਿੱਚ ਕੀ ਲੋਜਿਕ ਲਗਾਉਣਾ, ਕਿਵੇਂ ਦੇਖਣਾ, ਉਹ ਤੁਸੀਂ ਕਰਨਾ। ਇਹ ਦੋਨੋਂ ਕੁਸ਼ਚਨ ਜਿਹੜੇ ਸੇਮ ਹੈ, ਓਡ ਜਾਂ ਰੋਂਗ ਇਹਦੇ ਵਿੱਚ ਆਪਾਂ ਲੱਭਣਾ ਵਾ। ਹੁਣ ਦੂਸਰਾ ਆਪਾਂ ਕਿੱਦਾਂ ਲੱਭ ਸਕਦੇ ਹਾਂ ਉਹ ਵੀ ਮੈਂ ਤੁਹਾਨੂੰ ਦੱਸਾਂਗਾ ਅੱਗੇ, ਨੈਕਸਟ ਜਿਹੜਾ ਕੁਸ਼ਚਨ ਹੈਗਾ। ਹੁਣ ਇਹਦੇ ਵਿੱਚ ਦੇਖੋ ਈ ਐੱਚ ਜੀ, ਅਤੇ ਉਸ ਤੋਂ ਬਾਅਦ ਹੈਗਾ ਜੀ ਜੇ ਐੱਮ ਐੱਲ, ਉਸ ਤੋਂ ਬਾਅਦ ਹੈਗਾ ਪੀ ਐੱਸ ਆਰ, ਉਸ ਤੋਂ ਬਾਅਦ ਹੈਗਾ ਯੂ ਵਾਈ ਐਕਸ। ਹੁਣ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲੇ ਜਿਹੜੇ ਪਹਿਲੇ ਅੱਖਰ ਹੈਗੇ ਜਿਵੇਂ ਈ ਆ, ਜੇ, ਪੀ, ਯੂ ਦੇਖਾਂਗੇ, ਠੀਕ ਹੈ ਜੀ। ਹੁਣ ਆਪਾਂ ਦੇਖਾਂਗੇ ਈ ਤੋਂ ਬਾਅਦ ਅੱਗੇ ਆ ਗਿਆ ਜੀ ਐੱਚ, ਈ ਐੱਫ ਜੀ ਐੱਚ, ਮਤਲਬ ਕਿ ਐੱਫ ਉਹਨਾਂ ਨੇ ਛੱਡਤਾ, ਉਸ ਤੋਂ ਬਾਅਦ ਜੀ ਆ ਗਿਆ ਅਤੇ ਐੱਚ ਆ ਗਿਆ, ਇੱਕ ਅੱਖਰ ਛੱਡਤਾ ਉਹਨਾਂ ਨੇ। ਹੁਣ ਅੱਗੇ ਆਪਾਂ ਜੇ ਜੇ ਦੀ ਗੱਲ ਕਰੀਏ, ਜੇ ਕੇ ਐੱਲ, ਕੇ ਛੱਡਤਾ ਉਹਨਾਂ ਨੇ, ਐੱਲ ਆ ਗਿਆ ਅਤੇ ਐੱਮ ਆ ਗਿਆ, ਇਹ ਠੀਕ ਹੋ ਗਿਆ ਜੀ। ਅਗਲਾ ਦੇਖੀਏ ਪੀ ਕਿਊ, ਕਿਊ ਛੱਡਤਾ, ਅੱਗੇ ਆਰ ਆ ਗਿਆ ਅਤੇ ਐੱਸ ਆ ਗਿਆ, ਠੀਕ ਹੈ ਜੀ, ਇਹ ਤਿੰਨੋਂ ਸੇਮ ਹੈਗੇ ਆ। ਹੁਣ ਦੇਖੋ ਇਹਦੇ ਵਿੱਚ ਯੂ, ਠੀਕ ਹੈ ਜੀ, ਯੂ ਤੋਂ ਬਾਅਦ ਕੀ ਆਉਂਦਾ ਡਬਲਯੂ, ਠੀਕ ਹੈ ਜੀ, ਅੱਗੇ ਐਕਸ, ਅਤੇ ਅੱਗੇ ਆ ਗਿਆ ਕਿ ਵਾਈ, ਠੀਕ ਹੈ, ਯੂ ਹਾਂਜੀ। ਇਹਦੇ ਵਿੱਚ ਜਿਹੜਾ ਆਪਣਾ ਆਨਸਰ ਆਏਗਾ ਉਹ ਆਏਗਾ ਫੋਰਥ ਵਾਲਾ, ਕਿਉਂਕਿ ਹੁਣ ਦੇਖੋ ਯੂ, ਯੂ ਤੋਂ ਬਾਅਦ ਕੀ ਆਉਂਦਾ ਜੀ ਆਪਣਾ ਵੀ, ਫਿਰ ਆਉਂਦਾ ਡਬਲਯੂ, ਯਾਨੀ ਕਿ ਇਹਦੇ ਵਿੱਚ ਜਿਹੜੇ ਦੋ ਅੱਖਰ ਆਏ ਆ, ਬਟ ਬਾਕੀਆਂ ਦੇ ਵਿੱਚ ਸਾਰਿਆਂ 'ਚ ਕੀ ਆ, ਇੱਕ ਅੱਖਰ ਆਇਆ, ਇੱਕ ਅੱਖਰ ਤੋਂ ਬਾਅਦ ਜਿਹੜਾ ਆ ਗਿਆ। ਇਸ ਤਰ੍ਹਾਂ ਯੂ ਵੀ ਡਬਲਯੂ ਐਕਸ ਵਾਈ ਆਉਣਾ ਸੀ, ਇਹਦੇ ਵਿੱਚ ਦੋ ਆ ਗਏ, ਇਹਦਾ ਮਤਲਬ ਕੀ ਆ, ਇਹਦੇ ਵਿੱਚ ਓਡ ਵੱਖਰਾ ਨੰਬਰ ਕਿਹੜਾ ਵਾ, ਇਹ ਫੋਰਥ ਆਪਸ਼ਨ ਜਿਹੜੀ ਇਹਦਾ ਵਿੱਚ ਆਨਸਰ ਆਏਗਾ। ਹੁਣ ਨੈਕਸਟ ਕੀ ਹੈ ਕਿ ਕੁਛ ਤੁਹਾਨੂੰ ਡਾਇਗ੍ਰਾਮਸ ਦਿੱਤੀਆਂ ਜਾਣਗੀਆਂ, ਡਾਇਗ੍ਰਾਮਸ ਜਿਹੜੀਆਂ ਹੋਣਗੀਆਂ ਉਹਨਾਂ ਦੇ ਵਿੱਚੋਂ ਜਿਹੜੇ ਕੁਸ਼ਚਨ ਹੈ ਉਹ ਪੁੱਛੇ ਜਾਣਗੇ। ਹੁਣ ਇਹਦੇ ਵਿੱਚ ਧਿਆਨ ਨਾਲ ਆਪਾਂ ਪਹਿਲਾਂ ਚਿੱਤਰ ਨੂੰ ਸਮਝ ਲੈਣਾ, ਫਿਗਰ ਨੂੰ ਸਮਝ ਲੈਣਾ, ਡਾਇਗ੍ਰਾਮ ਨੂੰ ਸਮਝ ਲੈਣਾ, ਉਹਨਾਂ 'ਚ ਕੀ ਦੱਸਿਆ ਹੋਇਆ। ਹੁਣ ਪਹਿਲੀ ਜਿਹੜੀ ਇਹਦੇ ਵਿੱਚ ਜਿਹੜਾ ਚਿੱਤਰ ਦਿੱਤਾ ਗਿਆ ਵਾ, ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਕੁਝ ਸ਼ਹਿਰੀ ਲੋਕ ਆ ਉਹ ਇਸ ਸਰਕਲ ਦੇ ਵਿੱਚ ਰਹਿੰਦੇ ਆ, ਜਿਹੜੇ ਲੋਕ ਸੇਵਕ ਆ ਇਸ ਬਾਕਸ ਵਿੱਚ ਰਹਿੰਦੇ ਆ, ਸਕੇਅਰ ਵਿੱਚ ਰਹਿੰਦੇ ਆ, ਜਿਹੜੇ ਪੁਰਸ਼ ਹੈਗੇ ਆ ਉਹ ਰੈਕਟੈਂਗਲ 'ਚ ਰਹਿੰਦੇ ਆ, ਅਤੇ ਜਿਹੜੇ ਪੜ੍ਹੇ ਲਿਖੇ ਆ ਉਹ ਟ੍ਰਾਇੰਗਲ 'ਚ ਰਹਿੰਦੇ ਆ, ਠੀਕ ਹੈ। ਹੁਣ ਤੁਸੀਂ ਦੇਖੋਗੇ ਕੁਛ ਜਿਹੜੇ ਇਹਦੇ ਵਿੱਚ ਵੀ ਆ ਰਹੇ, ਮਤਲਬ ਕਿ ਕੁਛ ਜਿਹੜੇ ਆ ਇੱਕ ਆਪਸ ਵਿੱਚ ਕੰਬਾਈਨ ਵੀ ਆ। ਹੁਣ ਆਪਾਂ ਡਾਇਗ੍ਰਾਮ ਦੇਖ ਲਈ, ਹੁਣ ਆਪਾਂ ਕੁਸ਼ਚਨ ਦੇਖਾਂਗੇ, ਕੁਸ਼ਚਨ ਕੀ ਆ, ਹੁਣ ਪਹਿਲਾ ਕੁਸ਼ਚਨ ਕੀ ਆ, ਫਿਰ ਆਪਾਂ ਉੱਪਰਲੀ ਡਾਇਗ੍ਰਾਮ ਦੇਖਾਂਗੇ। ਪਹਿਲਾ ਕੁਸ਼ਚਨ ਹੈਗਾ ਕਿ ਕਿੰਨੇ ਪੜ੍ਹੇ ਲਿਖੇ ਲੋਕ ਹਨ। ਹੁਣ ਇਹਦੇ ਵਿੱਚ ਆਪਾਂ ਦੇਖਾਂਗੇ ਕਿ ਪੜ੍ਹੇ ਲੋਕ, ਪੜ੍ਹੇ ਲਿਖੇ ਲੋਕ ਕਿੰਨੇ ਹਨ, ਠੀਕ ਹੈ ਜੀ। ਹੁਣ ਇਹਦੇ ਵਿੱਚ ਪੜ੍ਹੇ ਲਿਖੇ ਲੋਕ ਟ੍ਰਾਇੰਗਲ ਵਿੱਚ ਰਹਿੰਦੇ ਆ, ਠੀਕ ਹੈ ਜੀ, ਅਤੇ ਸ਼ਹਿਰੀ ਨਹੀਂ ਹਨ। ਹੁਣ ਦੇਖੋ ਇਹਦੇ ਵਿੱਚ ਇਹ ਚਾਰ ਜਿਹੜਾ ਇਹ ਸ਼ਹਿਰੀ ਆ, ਠੀਕ ਹੈ ਜੀ, ਅਤੇ ਪੜ੍ਹੇ ਲਿਖੇ ਜਿਹੜੇ ਆ
ਪੰਜਵੀਂ ਆ, ਠੀਕ ਹੈ ਜੀ, ਅਤੇ ਗਿਆਰਵੀਂ ਆ। ਹੁਣ ਤੁਸੀਂ ਦੇਖੋ ਇਹਦੇ ਵਿੱਚ ਪੰਜ ਕਿਤੇ ਨਹੀਂ ਹੈਗਾ, ਠੀਕ ਹੈ ਜੀ। ਦੂਸਰੀ ਆਪਸ਼ਨ ਕੀ ਰਹੇਗੀ? ਗਿਆਰਾਂ। ਗਿਆਰਾਂ ਯਾਨੀ ਕੀ ਆ? ਪੁਰਸ਼ ਆ, ਠੀਕ ਹੈ ਜੀ। ਪੁਰਸ਼ ਇਹਦੇ ਵਿੱਚ ਪੜ੍ਹੇ ਲਿਖੇ ਕਿੰਨੇ ਆ? ਗਿਆਰਾਂ। ਇਹਦਾ ਸਹੀ ਆਂਸਰ ਕੀ ਆਏਗਾ? ਤੀਸਰਾ, ਠੀਕ ਹੈ ਜੀ। ਇਸੇ ਤਰ੍ਹਾਂ ਅੱਗੇ ਆਪਾਂ ਅਗਲਾ ਕੁਸ਼ਚਨ ਦੇਖਦੇ ਹਾਂ। ਅਗਲਾ ਕੁਸ਼ਚਨ ਜਿਹੜਾ ਉਹ ਕਿੰਨੇ ਸ਼ਹਿਰੀ ਲੋਕ ਹਨ? ਉਹ ਨਾ ਤਾਂ ਲੋਕ ਸੇਵਕ ਆ ਅਤੇ ਨਾ ਹੀ ਉਹ ਪੜ੍ਹੇ ਲਿਖੇ ਆ। ਹੁਣ ਇਹਦੇ ਵਿੱਚ ਆਪਾਂ ਦੇਖਣਾ ਕਿ ਕਿਹੜੇ ਸ਼ਹਿਰੀ ਲੋਕ ਆ ਜਿਹੜੇ ਲੋਕ ਸੇਵਕ ਵੀ ਨਹੀਂ ਆ ਅਤੇ ਪੜ੍ਹੇ ਲਿਖੇ ਵੀ ਨਹੀਂ ਹੈਗੇ, ਠੀਕ ਹੈ ਜੀ। ਹੁਣ ਫਿਰ ਡਾਇਗਰਾਮ ਦੇਖਣੀ ਪਏਗੀ ਆਪਾਂ ਨੂੰ। ਚਲੋ ਜੀ, ਕਿਹੜੇ ਸ਼ਹਿਰੀ ਲੋਕ ਆ? ਹੁਣ ਸ਼ਹਿਰੀ ਲੋਕ ਆ ਜੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਠੀਕ ਹੈ ਜੀ, ਹੁਣ ਇਹਦੇ ਵਿੱਚ ਜਿਹੜੇ ਸ਼ਹਿਰੀ ਲੋਕ ਆ ਦੇਖੋ ਸਰਕਲ ਦੇ ਵਿੱਚ ਰਹਿ ਰਹੇ ਆ, ਉਹਨਾਂ ਨੇ ਪੁੱਛਿਆ ਨਾ ਉਹ ਲੋਕ ਸੇਵਕ ਆ। ਆਹ ਦੇਖੋ ਆਹ ਸ਼ਹਿਰੀ ਲੋਕ ਆ 10 ਜਿਹੜੇ ਆ ਕੱਟੇ ਗਏ ਜੀ, ਠੀਕ ਹੈ ਜੀ। ਉਹ ਪੜ੍ਹੇ ਲਿਖੇ ਵੀ ਨਹੀਂ ਹਨ, ਠੀਕ ਹੈ ਜੀ। ਆਹ ਟ੍ਰਾਇੰਗਲ 'ਚ ਪੜ੍ਹੇ ਲਿਖੇ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਨਾ ਉਹ ਪੜ੍ਹੇ ਲਿਖੇ ਆ ਜੀ, ਠੀਕ ਹੈ, ਅਤੇ ਨਾ ਉਹ ਲੋਕ ਸੇਵਕ ਆ, ਅਤੇ ਨਾ ਹੀ ਦੇਖੋ ਉਹਨਾਂ ਨੇ ਕਿਹਾ ਕਿ ਪੁਰਸ਼ ਆ, ਮਤਲਬ ਕਿ ਆਹ ਜਿਹੜੇ ਆ ਇਹ ਵੀ ਕੱਟੇ ਗਏ। ਹੁਣ ਤੁਸੀਂ ਆਪੇ ਦੇਖ ਲਓ ਕੀ ਰਹਿ ਗਿਆ ਜੀ। ਠੀਕ ਹੈ ਜੀ, ਹੁਣ ਦੇਖੋ ਇਹਦੇ ਵਿੱਚ ਕੀ ਰਹਿ ਗਿਆ? ਫਿਰ ਆਪਣੇ ਕੋਲ ਰਹਿ ਗਿਆ 3। ਇਹਦਾ ਮਤਲਬ ਇਹਦਾ ਸਹੀ ਆਂਸਰ ਕੀ ਹੈਗਾ? ਪਹਿਲੀ ਆਪਸ਼ਨ ਆ ਗਿਆ ਇਹਦਾ, 3 ਆ ਗਿਆ ਜੀ, ਠੀਕ ਹੈ ਜੀ। ਅੱਗੇ ਚੱਲਦੇ ਹਾਂ, ਅੱਗੇ ਦੇਖੋ ਜੀ ਅਗਲਾ 5ਵਾਂ ਕੁਸ਼ਚਨ ਹੈਗਾ। ਇਹਦੇ ਵਿੱਚ ਇੱਕ ਲੜੀ ਦਿੱਤੀ ਆ, ਉਹਦੇ ਅਨੁਸਾਰ ਇੱਕ ਪੈਟਰਨ ਬਣੇਗਾ, ਉਹ ਪੈਟਰਨ ਦੇ ਅਕੋਰਡਿੰਗ ਇਹਦੇ ਵਿੱਚ ਆਪਾਂ ਜਿਹੜੇ ਆਪਾਂ ਜਿਹੜੇ ਆਂਸਰ ਹੈਗੇ ਉਹ ਦੇਣੇ ਆ। ਹੁਣ ਇਹਦੇ 'ਚੋਂ ਦੇਖੋ ਪਹਿਲਾਂ ਵੱਡੀ ਫਿਗਰ ਆ 94, ਉਸ ਤੋਂ ਬਾਅਦ 36 ਆ ਗਿਆ, 18 ਆ ਗਿਆ। ਹੁਣ 18 ਤੋਂ ਬਾਅਦ ਕਿਹੜੀ ਫਿਗਰ ਆਏਗੀ? ਹੁਣ ਇਹਦਾ ਜਿਹੜਾ ਸਹੀ ਆਂਸਰ ਹੈਗਾ ਉਹ 3 ਆ, 8, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਨੈਕਸਟ ਕੁਸ਼ਚਨ ਹੈਗਾ 6th ਕੁਸ਼ਚਨ ਦੇ ਵਿੱਚ ਹੁਣ ਦੇਖੋ 31 ਆ, 31 'ਚ 6 ਐਡ ਕੀਤੇ 37 ਹੋ ਗਿਆ, 37 'ਚ 5 ਐਡ ਕੀਤੇ 41 ਹੋ ਗਿਆ, ਇਹਦੇ ਵਿੱਚ 2 ਐਡ ਕੀਤੇ 43 ਹੋ ਗਿਆ, 43 ਦੇ ਵਿੱਚ ਫਿਰ 4 ਐਡ ਕੀਤੇ ਔਰ 47 ਦੇ ਵਿੱਚ ਉਹਨਾਂ ਨੇ 6 ਐਡ ਕੀਤੇ। ਹੁਣ ਇਸੇ ਤਰ੍ਹਾਂ ਆਪਾਂ ਲੋਜਿਕ ਲਗਾਵਾਂਗੇ ਕਿ ਕੀ ਉਹ ਐਡ ਕਰੇ, ਉਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਇਹਦਾ ਵਿੱਚ ਆਂਸਰ ਜਿਹੜਾ ਵਾ ਉਹ ਦੇਵਾਂਗੇ। ਅਤੇ ਇਹਦਾ ਜਿਹੜਾ ਸਹੀ ਆਂਸਰ ਆਏਗਾ ਉਹ ਆਏਗਾ 59। ਇਹਦਾ ਜਿਹੜਾ ਸਹੀ ਆਂਸਰ ਆਏਗਾ ਉਹ ਆਏਗਾ 59। ਚਲੋ ਨੈਕਸਟ ਕੁਸ਼ਚਨ ਹੈਗਾ ਜੀ ਤੁਹਾਡਾ 7th ਕੁਸ਼ਚਨ। ਹੁਣ ਦੇਖੋ ਇਹਦੇ ਵਿੱਚ ਕੀ ਹੈ ਕਿ PMTNOSLQRJSQ ਇਹਦਾ ਸਹੀ ਆਂਸਰ ਕੀ ਆਏਗਾ? ਤੁਸੀਂ ਇਹਦੇ ਵਿੱਚ ਧਿਆਨ ਦੇਖੋ, ਪੀ ਤੋਂ ਬਾਅਦ ਕੀ ਆ ਗਿਆ ਜੀ? ਐੱਨ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਸੋਰੀ ਪੀ ਤੋਂ ਬਾਅਦ ਕੀ ਆ ਗਿਆ ਜੀ? ਐੱਮ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ ਗਿਆ? ਟੀ। ਉਸ ਤੋਂ ਬਾਅਦ ਐੱਨ, ਉਸ ਤੋਂ ਬਾਅਦ ਆ ਗਿਆ ਓ, ਉਸ ਤੋਂ ਬਾਅਦ ਆ ਗਿਆ LQRJSQ। ਹੁਣ ਇਹ ਸੀਰੀਜ਼ ਨੂੰ ਆਪਾਂ ਧਿਆਨ ਨਾਲ ਦੇਖਾਂਗੇ। ਕੁਝ ਜੋ ਸੀਰੀਜ਼ ਹੁੰਦੀਆਂ ਉਹ ਪਹਿਲੇ ਤੋਂ ਸ਼ੁਰੂ ਹੁੰਦੀਆਂ ਵਾ, ਕੁਝ ਅੱਖਰ ਜਿਹੜੇ ਆ ਉਹ ਬਾਅਦ ਵਿੱਚ ਸ਼ੁਰੂ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਲੋਜਿਕ ਧਿਆਨ ਨਾਲ ਦੇਖੋ, ਇਹਦੇ ਵਿੱਚ PMTNOSLQR ਅਤੇ JSQ, ਇਹਦੇ ਵਿੱਚ ਦੇਖੋ JKLMNOP ਯਾਨੀ ਕਿ ਇੱਕ ਇੱਕ ਅੱਖਰ ਛੱਡ ਕੇ ਅੱਖਰ ਸ਼ੁਰੂ ਕੀਤੇ ਗਏ ਆ। ਹੁਣ ਜੇ ਤੋਂ ਬਾਅਦ ਕੀ ਆਏਗਾ? ਜੇ ਤੋਂ ਪਹਿਲੇ ਕੀ ਆਏਗਾ? ਆਈ। ਆਈ ਤੋਂ ਪਹਿਲੇ ਕੀ ਆਏਗਾ? ਐੱਚ। ਇਹਦਾ ਕੀ ਆਏਗਾ? HI, ਇੱਕ ਅੱਖਰ ਛੱਡਿਆ ਗਿਆ ਜੀ। ਹੁਣ ਐੱਚ ਵਾਲਾ ਦੇਖਾਂਗੇ ਅਤੇ ਸਿੰਪਲ ਸਾਨੂੰ ਇੱਥੇ ਲੱਭ ਗਿਆ ਜੀ ਐੱਚ ਵਾਲਾ, HUP, ਅਤੇ ਇਹਦਾ ਪਹਿਲਾ ਆਪਸ਼ਨ ਜਿਹੜਾ ਇਹਦਾ ਆਂਸਰ ਆ ਜਾਏਗਾ।
ਹੁਣ ਇਹਦੇ ਵਿੱਚ ਆਪਾਂ ਜੀ ਲੁਪਤ ਸੰਖਿਆ ਲੱਭਣੀ ਹੈ ਜੀ। ਠੀਕ ਹੈ ਜੀ, ਮਿਸਿੰਗ ਟਰਮ ਇਹਦੇ ਵਿੱਚ ਦੇਖਾਂਗੇ ਆਪਾਂ। ਸਿੰਪਲ ਜਿਹਾ ਫੰਡਾ ਇਹਦੇ ਵਿੱਚ, ਇਹਦੇ ਵਿੱਚ ਦੇਖੋ ਸਾਰਿਆਂ ਦੇ ਵਿੱਚ ਟੂ ਟੂ ਫਿਗਰ ਹੈਗੀਆਂ ਵਾ। ਹੁਣ ਆਪਣੇ ਆਂਸਰ ਦੇ ਵਿੱਚ ਵੇਖੋ ਟੂ ਫਿਗਰ ਕਿਹੜੀ ਹੈ ਜੀ। ਠੀਕ ਹੈ, ਇਹਦੇ ਵਿੱਚ ਟੂ ਫਿਗਰ ਕਿਹੜੀ ਹੈ? 96। ਇਹਦਾ ਸਹੀ ਆਂਸਰ ਕੀ ਆਏਗਾ? 96 ਆਏਗਾ ਜੀ। ਠੀਕ ਹੈ ਜੀ, ਅਤੇ ਨੈਕਸਟ ਹੈ ਜੀ ਆਪਣਾ ਨੌਵਾਂ ਕੁਸ਼ਚਨ। ਹੁਣ ਇਹਦੇ ਵਿੱਚ ਵੀ ਮਿਸਿੰਗ ਟਰਮ ਆਪਾਂ ਦੇਖਣੀ ਹੈ ਜੀ। ਠੀਕ ਹੈ ਜੀ, ਮਿਸਿੰਗ ਟਰਮ ਦੇ ਵਿੱਚ ਵੀ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਦਿੱਤੀਆਂ ਗਈਆਂ ਨੇ। ਅਤੇ ਇਹਦੇ ਵਿੱਚ ਜਿਵੇਂ 3, 7, 4, 5, 11, 8, 2, 8 ਉਹਨਾਂ ਨੇ ਇੱਥੇ ਪੁੱਛਿਆ ਜੀ ਇਸ ਜਗ੍ਹਾ ਦੇ ਵਿੱਚ ਕਿਹੜੀ ਆਪਸ਼ਨ ਆਏਗੀ। ਅਤੇ 9th ਕੁਸ਼ਚਨ ਦਾ ਜਿਹੜਾ ਸਹੀ ਆਂਸਰ ਹੈ ਉਹ ਹੈਗਾ ਜੀ 216। ਠੀਕ ਹੈ ਜੀ, ਉਸ ਤੋਂ ਬਾਅਦ ਲੋਜੀਕਲ ਸ਼ੇਪਸ ਵਾਲੇ ਕੁਸ਼ਚਨ ਆ ਗਏ ਜੀ ਤੁਹਾਨੂੰ। ਠੀਕ ਹੈ ਜੀ, ਪਿਛਲੀ ਵੀਡੀਓ ਵਿੱਚ ਵੀ ਮੈਂ ਦੱਸਿਆ ਸੀ ਕਿ ਕਾਫੀ ਸਾਰੇ ਕੁਸ਼ਚਨ ਇਹੋ ਜਿਹੇ ਆਉਣਗੇ ਜਿਹੜੇ ਇਮੇਜ ਵਾਟਰ ਇਮੇਜ ਦੱਸਣਗੇ ਕਿ ਜਿਹੜੇ ਆਪਾਂ ਵਾਟਰ ਦੇ ਵਿੱਚ ਉਹਨੂੰ ਦੇਖਾਂਗੇ ਤਾਂ ਉਹਦੀ ਕਿੱਦਾਂ ਦੀ ਸ਼ਕਲ ਆਏਗੀ। ਪਹਿਲੀ ਵੀਡੀਓ ਵਿੱਚ ਵੀ ਮੈਂ ਦੱਸਿਆ ਇਹ ਇਸ ਤਰ੍ਹਾਂ ਦੇ ਕੁਸ਼ਚਨ ਆਉਣਗੇ ਤੁਹਾਨੂੰ। ਠੀਕ ਹੈ ਜੀ, ਹੁਣ ਇਹ ਕੁਸ਼ਚਨ ਕਿਵੇਂ ਕਰਨੇ ਕਿ ਤੁਸੀਂ ਇੱਕ ਡਾਇਗਰਾਮ ਦੇਖ ਲੈਣੀ ਹੈ ਜਿਹੜੀ ਉਹਨਾਂ ਨੇ ਦੱਸੀ ਹੋਈ ਹੈ। ਹੁਣ ਇਹ ਜਦੋਂ ਤੁਸੀਂ ਪਾਣੀ ਦੇ ਵਿੱਚ ਦੇਖੋਗੇ ਤਾਂ ਇਹ ਤੁਹਾਨੂੰ ਕਿਵੇਂ ਨਜ਼ਰ ਆਏਗੀ। ਠੀਕ ਹੈ ਜੀ, ਉਹਦੇ ਅਕੋਰਡਿੰਗ ਆਪਾਂ ਦੇਖਣਾ ਜੀ। ਠੀਕ ਹੈ ਜੀ, ਹੁਣ ਆਹ ਦੇਖੋ ਇਹ ਵਾਲਾ ਨਿਸ਼ਾਨ ਜਿਹੜਾ ਇਹਦੇ ਨਾਲ ਮਿਲਦਾ ਜੁਲਦਾ ਵਾ ਜੀ। ਠੀਕ ਹੈ, ਇਹ ਵਾਲਾ ਨਿਸ਼ਾਨ ਇਹਦੇ ਨਾਲ ਮਿਲਦਾ ਜੁਲਦਾ, ਇਸ ਕਰਕੇ ਇਹਦਾ ਸਹੀ ਆਂਸਰ ਕੀ ਹੈਗਾ? ਸੈਕਿੰਡ। ਹੁਣ ਦੇਖੋ ਇਹਦੇ ਵਿੱਚ ਆਹ ਡਾਰਕ ਹੈ ਜ਼ਿਆਦਾ। ਠੀਕ ਹੈ ਜੀ, ਇਹਦੇ ਵਿੱਚ ਆਹ ਚੀਜ਼ ਜਿਹੜੀ ਹੈ ਖਾਲੀ ਹੈ। ਠੀਕ ਹੈ ਜੀ, ਸ਼ੇਪ ਖਾਲੀ ਹੈ। ਇਸ ਤਰ੍ਹਾਂ ਇਹ ਜਿਹੜੀ ਚੀਜ਼ ਆ, ਇਹ ਵਾਲੀ ਡਾਇਗਰਾਮ ਜਿਹੜੀ ਆ, ਸੈਕਿੰਡ ਡਾਇਗਰਾਮ ਜਿਹੜੀ ਹੈ, ਸੈਕਿੰਡ ਸ਼ੇਪ ਜਿਹੜੀ ਹੈ, ਇਹਦਾ ਸਹੀ ਆਂਸਰ ਆਏਗਾ। ਅਤੇ ਪਹਿਲੀ ਜਿਹੜੀ ਮੈਂ ਕਲਾਸ ਲਗਾਈ ਉਹਦੇ ਵਿੱਚ ਵੀ ਇਹ ਕੁਸ਼ਚਨ ਆਇਆ ਸੀ, ਸੇਮ ਕੁਸ਼ਚਨ ਇਹ ਕਿ ਇਹਦੇ ਵਿੱਚ ਇੱਕ ਫਿਗਰ ਦਿੱਤੀ ਹੋਈ ਹੈ, ਜੇ ਆਪਾਂ ਇਹਨੂੰ ਵਾਟਰ ਦੇ ਵਿੱਚ ਦੇਖਾਂਗੇ ਤਾਂ ਇਹ ਕਿਵੇਂ ਦਾ ਇਹਦੇ ਵਿੱਚ ਸਾਨੂੰ ਜਿਹੜੀ ਸ਼ਕਲ ਹੈ ਦਿਖਾਈ ਦੇਵੇਗੀ। ਹੁਣ ਦੇਖੋ ਇਹ ਵਾਲੀ ਜਿਹੜੀ ਬਿਲਕੁਲ ਇਹਦੇ ਨਾਲ ਆਹ ਵਾਲੀ ਚੀਜ਼ ਜਿਹੜੀ ਆ ਉਹ ਮੈਚ ਹੋ ਰਹੀ ਹੈ, ਇਸ ਕਰਕੇ ਇਹਦਾ ਸਹੀ ਆਂਸਰ ਜਿਹੜਾ ਇਹ ਆਏਗਾ। ਠੀਕ ਹੈ ਜੀ, ਮੈਂ ਥੋੜ੍ਹਾ ਇੱਥੇ ਸ਼ੋਰਟਕੱਟ ਯੂਜ਼ ਕਰ ਰਿਹਾ ਜੀ, ਜਿੱਥੇ ਜ਼ਰੂਰਤ ਪਏਗੀ ਮੈਂ ਤੁਹਾਨੂੰ ਨਾਲ ਨਾਲ ਗਾਈਡ ਕਰ ਦੂੰਗਾ। ਨੈਕਸਟ ਕੁਸ਼ਚਨ ਹੈਗਾ ਜੀ, 8ਵੀਂ ਸ਼੍ਰੇਣੀ 'ਚ 39 ਵਿਦਿਆਰਥੀ ਹੈ ਜੀ। ਠੀਕ ਹੈ ਜੀ, 39 ਵਿਦਿਆਰਥੀ, ਯਾਨੀ ਕਿ 1 ਤੋਂ ਲੈ ਕੇ 39 ਵਿਦਿਆਰਥੀ ਹੈ। ਠੀਕ ਹੈ, ਇਹਦੇ ਵਿੱਚ ਰੋਹਿਤ ਜਿਹੜਾ ਵਾ ਸ਼੍ਰੇਣੀ ਵਿੱਚ ਉੱਪਰਲੇ ਪਾਸੇ ਤੋਂ, ਮਤਲਬ ਕਿ ਪਹਿਲੇ ਤੋਂ 18ਵੇਂ ਨੰਬਰ 'ਤੇ ਹੈ, ਉਹ ਸ਼੍ਰੇਣੀ ਵਿੱਚ ਹੇਠਲੇ ਪਾਸੇ ਤੋਂ 99 ਨੰਬਰ 'ਤੇ, ਹੇਠਲਾ ਪਾਸਾ ਮਤਲਬ ਇਹ ਵਾਲਾ। ਹੁਣ ਜਿੰਨੇ ਨੰਬਰ 'ਤੇ ਉਹ ਆਇਆ ਅੱਗੇ ਨੰਬਰ ਗਿਣ ਲਓ ਤੁਸੀਂ, 18 ਤੋਂ ਤੁਸੀਂ ਨੰਬਰ ਗਿਣੋ, 18, 19, 20, 21, 22, 23, ਮਤਲਬ ਕਿ 39 ਤੱਕ ਨੰਬਰ ਗਿਣੋ। ਅਤੇ ਤੁਸੀਂ ਖੁਦ ਵੀ ਇਹ ਕਰਕੇ ਦੇਖੋ, ਮੈਂ ਵੀ ਇਹਦਾ ਆਂਸਰ ਦੱਸ ਦਿੰਦਾ। ਠੀਕ ਹੈ ਜੀ, ਇਹਦਾ ਆਂਸਰ ਆਏਗਾ 22। ਠੀਕ ਹੈ ਜੀ, ਜੇਕਰ ਤੁਸੀਂ ਵੀ ਕੈਲਕੂਲੇਸ਼ਨ ਕੀਤੀ ਤਾਂ ਤੁਸੀਂ ਵੀ ਪਤਾ ਕਰ ਲਿਆ ਹੋਏਗਾ ਕਿ ਇਹਦਾ ਆਂਸਰ ਜਿਹੜਾ ਆਏਗਾ 22 ਆਏਗਾ। ਹੁਣ ਅਗਲਾ ਕੁਸ਼ਚਨ ਹੈਗਾ ਜੀ, ਘੜੀ ਦੀਆਂ ਸੂਈਆਂ 3:30 ਵਜੇ ਕਿੰਨੇ ਡਿਗਰੀ ਕੋਣ ਬਣਾਉਂਦੀਆਂ ਹਨ? ਠੀਕ ਹੈ ਜੀ, ਸਰਕਲ ਆ ਇੱਥੇ 3 ਆ ਜੀ। ਹੁਣ ਇਹਦੇ ਵਿੱਚ ਕਾਫੀ ਸਾਰੇ ਜੋ ਸਟੂਡੈਂਟ ਆ ਉਹਨਾਂ ਨੂੰ ਕੁਛ ਇਹਦੇ ਵਿੱਚ ਡਾਊਟ ਹੋਏਗਾ, ਜਾਂ ਫਿਰ ਡਾਇਰੈਕਟ ਉਹ ਕੀ ਸੋਚਣਗੇ ਕਿ ਇਹ ਜਿਹੜਾ ਕੌਣ ਆ, ਜਾਂ ਫਿਰ ਆਪਾਂ ਜਿਹੜੀ ਮੇਨਲੀ ਡਾਇਗਰਾਮ ਦੇਖਦੇ ਹਾਂ ਇਹਦੇ ਵਿੱਚ ਇਹ ਵਾਲਾ ਜਿਹੜਾ ਹੁੰਦਾ ਵਾ 90 ਡਿਗਰੀ ਦਾ ਐਂਗਲ ਹੁੰਦਾ ਜੀ। ਠੀਕ ਹੈ, ਪਰ ਇਹਦੇ ਵਿੱਚ 90 ਡਿਗਰੀ ਦੇਖੋ ਕਿਤੇ ਵੀ ਨਹੀਂ ਹੈਗਾ, ਨਾ ਹੀ ਇਹ 90 ਡਿਗਰੀ ਬਣੇਗਾ। ਜਿਹੜੀ ਇੱਕ ਕਲੋਕ ਹੁੰਦੀ ਹੈ, ਠੀਕ ਹੈ ਜੀ, ਇੱਕ ਕਲੋਕ ਹੁੰਦੀ ਹੈ, ਕਲੋਕ ਦੇ ਵਿੱਚ ਜਿਹੜਾ ਮਿੰਨਟ ਹੁੰਦਾ ਵਾ ਉਹ ਹਾਫ ਕੀਤਾ ਜਾਂਦਾ ਜੀ। ਠੀਕ ਹੈ ਜੀ,
ਉਹ ਜਿਹੜਾ ਮਿਨਟ ਹਾਫ ਕੀਤਾ ਜਾਂਦਾ ਉਹਦੇ ਅਕੋਰਡਿੰਗ ਜਿਹੜਾ ਵਾ ਉਹ ਚੀਜ਼ ਜਿਹੜੀ ਉਹ ਤਿਆਰ ਕੀਤੀ ਜਾਂਦੀ ਹੈ। ਠੀਕ ਹੈ, ਇਸ ਕਰਕੇ ਇਹਦੇ ਵਿੱਚ ਨਾ ਤਾਂ 40 ਆਂਸਰ ਆਏਗਾ। ਠੀਕ ਹੈ ਜੀ, ਇੱਕ ਹਾਂਜੀ, ਹੁਣ ਇਹਦੇ ਵਿੱਚ ਜਿਹੜੇ 30 ਮਿੰਟ ਹੁੰਦੇ ਆ 30 ਮਿੰਟ ਨੂੰ ਡਿਵਾਈਡ ਕੀਤਾ ਜਾਂਦਾ ਵਾ 15 ਦੇ ਨਾਲ। ਠੀਕ ਹੈ ਜੀ, ਹੁਣ ਐਂਗਲ ਜਿਹੜਾ ਬਣ ਰਿਹਾ ਵਾ ਉਹ 90 ਡਿਗਰੀ ਦਾ ਬਣ ਰਿਹਾ ਜੀ। 90 ਡਿਗਰੀ 'ਚੋਂ ਆਪਾਂ 15 ਮਾਈਨਸ ਕਰਾਂਗੇ, 15 ਮਾਈਨਸ ਕਰਨ 'ਤੇ ਸਾਨੂੰ ਮਿਲੇਗਾ ਜੀ 75। ਇਸ ਕਰਕੇ ਇਹਦਾ ਸਹੀ ਆਂਸਰ ਦੇਖੋ ਕੀ ਆਏਗਾ, ਚੌਥੀ ਆਪਸ਼ਨ। ਠੀਕ ਹੈ ਜੀ, ਇਹਦਾ ਆਂਸਰ ਕੀ ਆਏਗਾ ਸਾਡਾ, ਚੌਥੀ ਆਪਸ਼ਨ ਆਏਗਾ। ਨੈਕਸਟ ਕੁਸ਼ਚਨ ਹੈ ਜੀ ਤੁਹਾਡਾ 14 ਕੁਸ਼ਚਨ। ਠੀਕ ਹੈ ਜੀ, 14 ਕੁਸ਼ਚਨ ਹੈ, ਇਸ ਦੇ ਨਾਲ ਦਾ ਕੁਸ਼ਚਨ ਤੁਹਾਨੂੰ ਆ ਸਕਦਾ ਹੈ। ਮੰਨ ਲਓ ਜੇਕਰ ਤੁਹਾਨੂੰ ਇਹਦੇ ਨਾਲ ਦਾ ਸੇਮ ਕੁਸ਼ਚਨ ਆ ਜਾਂਦਾ, ਕੁਛ ਚੇਂਜ ਹੋ ਸਕਦੀ ਹੈ, ਬਟ ਜੇ ਇਸ ਤਰ੍ਹਾਂ ਦਾ ਸੇਮ ਕੁਸ਼ਚਨ ਆ ਜਾਂਦਾ ਤੁਸੀਂ ਕਿਵੇਂ ਹੱਲ ਕਰੋਗੇ? ਦੇਖੋ 1 ਜਨਵਰੀ, ਠੀਕ ਹੈ ਜੀ, 1 ਜਨਵਰੀ 2008 ਸਾਲ ਦੋਨਾਂ ਦਾ। ਠੀਕ ਹੈ ਜੀ, 1 ਜਨਵਰੀ ਨੂੰ ਕੀ ਸੀ? ਮੰਡੇ। ਠੀਕ ਹੈ ਜੀ, 1 ਜਨਵਰੀ ਨੂੰ ਹੈ ਮੰਡੇ, ਅਤੇ 2008 ਨੂੰ 31 ਦਸੰਬਰ ਨੂੰ ਕੀ ਹੋਏਗਾ? 31 ਦਸੰਬਰ ਨੂੰ ਕਿਹੜਾ ਦਿਨ ਹੋਏਗਾ? ਦੇਖੋ ਤਾਂ ਸਿੰਪਲ ਜਿਹਾ ਤੁਹਾਨੂੰ ਮੈਂ ਫੰਡਾ ਦੱਸ ਦਿੰਦਾ, ਜੇ ਜਿਹੜੇ ਲੀਪ ਈਅਰ ਹੁੰਦੇ ਆ, ਲੀਪ ਈਅਰ ਤੁਸੀਂ ਜਾਣਦੇ ਕਿ ਜਿਹੜੇ 4 ਨਾਲ ਡਿਵਾਈਡ ਹੋ ਜਾਂਦੇ ਆ। ਠੀਕ ਹੈ ਜੀ, ਹੁਣ ਦੇਖੋ ਜਿਵੇਂ 4 ਨਾਲ ਡਿਵਾਈਡ ਹੋ ਰਿਹਾ ਜੀ, ਠੀਕ ਹੈ ਜੀ, ਹੁਣ ਜਿਹੜੇ 4 ਨਾਲ ਡਿਵਾਈਡ ਹੋ ਜਾਂਦੇ ਯਾਨੀ ਕਿ ਉਹ ਕੀ ਹੁੰਦੇ ਆ? ਲੀਪ ਈਅਰ। ਮੰਨ ਲਓ ਇਹਦੀ ਜਗ੍ਹਾ 'ਤੇ 2009 ਹੁੰਦਾ, ਫਿਰ ਜੇ 1 ਜਨਵਰੀ ਨੂੰ ਜਿਹੜਾ ਦਿਨ ਹੋਣਾ ਸੀ 31 ਜਨਵਰੀ ਨੂੰ ਵੀ ਉਹੀ ਦਿਨ ਹੋਣਾ ਸੀ, ਯਾਨੀ ਕਿ ਜੇ ਇੱਥੇ ਮੰਡੇ ਹੁੰਦਾ ਤਾਂ ਇੱਥੇ ਵੀ ਕੀ ਆਉਣਾ ਸੀ? ਮੰਡੇ। ਪਰ ਲੀਪ ਈਅਰ 'ਚ ਤੁਸੀਂ ਜਿਵੇਂ ਜਾਣਦੇ ਜੇ ਉਹਦੇ ਵਿੱਚ 29 ਡੇ ਹੁੰਦੇ ਆ, ਯਾਨੀ ਕਿ 1 ਦਿਨ ਉਹਦੇ ਵਿੱਚ ਐਕਸਟਰਾ ਜੋੜਿਆ ਜਾਂਦਾ। ਇਸ ਕਰਕੇ ਇਹਦੇ ਵਿੱਚ ਜੇ ਲੀਪ ਈਅਰ ਆ ਤਾਂ ਉਹ ਮੰਡੇ ਦੀ ਬਜਾਏ ਕੀ ਆਏਗਾ ਜੀ? ਟਿਊਜ਼ਡੇ। ਠੀਕ ਹੈ ਜੀ, ਇਹਦਾ ਫਿਰ ਆਂਸਰ ਕੀ ਆਏਗਾ? ਟਿਊਜ਼ਡੇ। ਠੀਕ ਹੈ ਜੀ, ਚਲੋ ਉਸ ਤੋਂ ਅਗਲਾ ਕੁਸ਼ਚਨ ਆ ਗਿਆ ਜੀ, ਫਿਰ ਸ਼ੇਪਸ ਵਾਲੇ ਕੁਸ਼ਚਨ ਆ ਗਏ, ਅਤੇ ਜਿਹੜੇ ਸ਼ੇਪਸ ਵਾਲੇ ਕੁਸ਼ਚਨ ਹੁੰਦੇ ਥੋੜ੍ਹੇ ਟਫ ਹੁੰਦੇ, ਤੁਹਾਨੂੰ ਥੋੜ੍ਹਾ ਲੋਜਿਕ ਲਗਾ ਕੇ ਦਿਮਾਗ ਲਗਾ ਕੇ ਕਰਨੇ ਪੈਣੇ ਆ ਜੀ। ਠੀਕ ਹੈ ਜੀ, ਅਗਲਾ ਕੁਸ਼ਚਨ ਹੈਗਾ, ਇਹਦੇ ਵਿੱਚ ਆਪਾਂ ਹੁਣ ਦੇਖਣਾ ਵਾ ਕਿ ਹਾਥੀ ਭੇੜੀਏ ਜਾਨਵਰ ਜਿਹੜੇ ਆ ਸਹੀ ਸੰਬੰਧ ਬਣਾਉਂਦੇ ਆ। ਠੀਕ ਹੈ ਜੀ, ਉਹ ਕਿਹੜੇ ਹੁੰਦੇ ਆ? ਠੀਕ ਹੈ, ਹੁਣ ਇਹਦੇ ਵਿੱਚੋਂ ਕਿਹੜੀ ਡਾਇਗ੍ਰਾਮ ਜਿਹੜੀ ਆ ਉਹ ਹੋਏਗੀ? ਇਹਦਾ ਆਂਸਰ ਆਏਗਾ ਜੀ ਚੌਥਾ ਆਂਸਰ। ਠੀਕ ਹੈ ਜੀ, ਇੱਕ ਲੋਜੀਕਲ ਕੁਸ਼ਚਨ ਹੈ, ਇਸ ਕਰਕੇ ਥੋੜ੍ਹਾ ਲੋਜਿਕ ਲਗਾ ਕੇ ਕਰਨੇ ਪੈਣੇ ਆ। ਹੁਣ ਨੈਕਸਟ ਜਿਹੜਾ ਕੁਸ਼ਚਨ ਹੈ, ਉਸ ਚਿੱਤਰ ਦੀ ਚੋਣ ਕਰੋ ਜਿਹਦੇ ਵਿੱਚ ਤ੍ਰਿਕੋਣ, ਚਾਰ ਭੁਜਾਵਾਂ, ਚਿੱਤਰ ਅਤੇ ਵਰਗ ਸਹੀ ਸੰਬੰਧ ਬਣਾਉਂਦੇ ਹਨ। ਇਹਦਾ ਸਹੀ ਆਂਸਰ ਆਏਗਾ ਜੀ ਫਸਟ। ਠੀਕ ਹੈ ਜੀ, ਹੁਣ ਅੱਗੇ ਚਲੀਏ ਜੀ 17ਵੇਂ ਕੁਸ਼ਚਨ 'ਤੇ। ਚਲੋ ਜੀ, ਹੁਣ ਆਪਾਂ ਚਲਦੇ ਹਾਂ ਅਗਲੇ ਕੁਸ਼ਚਨ ਦੀ ਤਰਫ, 17ਵਾਂ ਕੁਸ਼ਚਨ। ਇਹਦੇ ਵਿੱਚ 12 ਸਮ ਪੂਜਾ ਕੰਨ ਨੂੰ ਜੇ ਆਪਾਂ 3 ਸਮ ਪੂਜਾ ਛੋਟੇ ਕਣਾਂ ਵਿੱਚ ਕੱਟਣ 'ਤੇ ਸਾਡੇ ਕੋਲ ਕਿੰਨੇ ਬਣਨਗੇ? ਠੀਕ ਹੈ ਜੀ, 4 ਚੁੱਕੇ 16 ਚੁੱਕੇ 64। ਓਕੇ, ਇਹਦਾ ਆਂਸਰ ਆਏਗਾ ਜੀ 4 ਕੁਸ਼ਚਨ ਆਏ, 4th ਆਪਸ਼ਨ ਆਏਗੀ 64।
ਠੀਕ ਹੈ ਜੀ। ਨੈਕਸਟ ਕੁਸ਼ਚਨ ਆ ਗਿਆ ਜੀ, ਦੋ ਗੋਲਿਆਂ ਦੇ ਆਇਤਨ ਜਿਹੜੇ ਤੁਹਾਡੇ ਕੋਲ ਇੱਥੇ ਰੇਸ਼ੋ ਦਿੱਤੀ ਹੋਈ ਆ, ਇਹਨਾਂ ਵਿੱਚੋਂ ਚੂਜ਼ ਕਰੋ। ਠੀਕ ਹੈ ਜੀ, ਚਾਰ ਨਹੀਂ ਬਣਨੇ ਜੀ, 16, 9। ਠੀਕ ਹੈ ਜੀ, ਇਹਦਾ ਸਹੀ ਆਂਸਰ ਆਏਗਾ ਜੀ 16। ਠੀਕ ਹੈ ਜੀ, 16 ਚੌਕੇ 64, ਇਹਦਾ ਸਹੀ ਆਂਸਰ ਆਉਣਾ 16। ਨੈਕਸਟ ਕੁਸ਼ਚਨ ਹੈ ਜੀ ਤੁਹਾਡਾ ਫੇਅਰ ਸ਼ੇਪਸ। ਠੀਕ ਹੈ ਜੀ, ਜਿਹੜੇ ਸ਼ੇਪਸ ਵਾਲੇ ਕੁਸ਼ਚਨ ਆ, ਤੁਸੀਂ ਥੋੜ੍ਹਾ ਆਪਣਾ ਲੋਜਿਕ, ਥੋੜ੍ਹਾ ਮਾਇੰਡ ਲਗਾ ਕੇ ਕਰਨੇ ਆ, ਬਿਲਕੁਲ ਈਜ਼ੀ ਹੈ ਇਹ ਵਾਲੇ ਜਿਹੜੇ ਆ। ਲਾਸਟ ਜਿਹੜਾ ਮੈਂ ਪਿਛਲਾ ਜਿਹੜਾ ਤੁਹਾਨੂੰ ਸਿੰਪਲ ਪੇਪਰ ਦਿਖਾਏ, ਉਹਦੇ 'ਚ ਵੀ ਕਾਫੀ ਈਜ਼ੀ ਸੀ ਜਿਹੜੀ ਸ਼ੇਪਸ ਵਾਲੇ ਸੀ। ਹੁਣ ਇਹਦੇ ਵਿੱਚ ਧਿਆਨ ਨਾਲ ਸਮਝ ਲੈਣਾ, ਦੇਖੋ ਆਹ ਇੱਕ ਸ਼ੇਪ ਬਣੀ ਹੋਈ ਆ, ਦੂਜੀ ਸ਼ੇਪ ਦਿੱਤੀ ਹੋਈ ਆ, ਇਹਦੇ ਵਿੱਚ ਨੀਚੇ ਇੱਕ ਲਾਈਨ ਜਿਹੜੀ ਆ ਹਟਾ ਦਿੱਤੀ ਗਈ ਆ। ਹੁਣ ਦੂਜੀ ਸ਼ੇਪ ਜਿਹੜੀ ਆ ਇੱਕ ਦਿੱਤੀ ਹੋਈ ਆ, ਇਹਦੇ ਨਾਲ ਦੀ ਸ਼ੇਪ ਆਪਾਂ ਇੱਥੋਂ ਫਾਈਂਡ ਆਊਟ ਕਰਾਂਗੇ। ਅਤੇ ਸਿੰਪਲ ਆ, ਇਹਦੇ ਵਿੱਚ ਇੱਥੇ ਵੀ ਦੇਖੋ ਨੀਚੇ ਲਾਈਨ ਹੈਨੀ ਆ, ਇੱਥੇ ਵੀ ਦੇਖੋ ਨੀਚੇ ਕਿਹਦੇ ਲਾਈਨ ਨਹੀਂ ਹੈਗੀ, ਦੇਖੋ ਇਹਦੇ ਦੋਨੋਂ ਲਾਈਨ ਨਹੀਂ ਹੈਗੀਆਂ। ਠੀਕ ਹੈ, ਇਹ ਵੀ ਨਹੀਂ ਆਏਗਾ। ਠੀਕ ਹੈ, ਇਹਦੇ ਨੀਚੇ ਵਾਲੀ ਲਾਈਨ ਹੈਗੀ, ਉੱਪਰ ਵਾਲੀ ਨਹੀਂ ਹੈਗੀ, ਬਟ ਇਹਦੇ ਨੀਚੇ ਵਾਲੀ ਹੈ ਨਹੀਂ ਆ, ਮਤਲਬ ਕਿ ਸੇਮ ਇਹਦੇ ਵਰਗੀ ਕਾਪੀ ਆ। ਇਸ ਕਰਕੇ ਇਹਦਾ ਸਹੀ ਆਂਸਰ ਕੀ ਹੈਗਾ, 4th ਆਪਸ਼ਨ ਆਏਗੀ। ਅਗਲਾ ਕੁਸ਼ਚਨ ਦੇਖਦੇ ਹਾਂ ਜੀ। ਅਗਲਾ ਕੁਸ਼ਚਨ ਕੀ ਹੈ, ਤੁਸੀਂ ਦੇਖੋ ਆ ਇੱਕ ਡਾਇਗਰਾਮ, ਇਹਨੂੰ ਉਲਟ ਕਰ ਦਿੱਤਾ ਗਿਆ ਨੀਚੇ, ਮਤਲਬ ਕਿ ਉਹਦੀ ਸਾਈਡ ਜਿਹੜੀ ਹੈ ਚੇਂਜ ਕਰ ਦਿੱਤੀ ਗਈ ਆ। ਠੀਕ ਹੈ ਜੀ, ਇਸੇ ਤਰ੍ਹਾਂ ਇਹ ਵਾਲੀ ਡਾਇਗਰਾਮ ਆ, ਇਹਦੀ ਵੀ ਸਾਈਡ ਜਿਹੜੀ ਹੈ ਚੇਂਜ ਕੀਤੀ ਜਾਏਗੀ, ਇੱਧਰ ਨੂੰ ਹੋ ਜਾਏਗੀ। ਠੀਕ ਹੈ, ਅਤੇ ਇਸ ਤਰ੍ਹਾਂ ਇਹਦਾ ਆਂਸਰ ਆਏਗਾ, ਪਹਿਲੀ ਆਪਸ਼ਨ ਆਏਗੀ ਇਹਦੀ। ਠੀਕ ਹੈ ਜੀ, ਇਹਦਾ ਆਂਸਰ ਕੀ ਆਏਗਾ, ਪਹਿਲੀ ਆਪਸ਼ਨ। ਹੁਣ ਆਪਾਂ ਚਲਦੇ ਹਾਂ ਅੱਗੇ, ਨੈਕਸਟ ਕੁਸ਼ਚਨ ਸਾਡਾ 21 ਨੰਬਰ। ਠੀਕ ਹੈ ਜੀ, 21 ਨੰਬਰ ਵੀ ਕਾਫੀ ਈਜ਼ੀ ਕੁਸ਼ਚਨ ਆ। ਦੇਖੋ ਇੱਕ ਡੋਟ ਪਹਿਲੇ ਸੱਜੇ ਲੱਗੀ ਆ ਉੱਪਰਲੇ ਸਾਈਡ 'ਤੇ, ਫਿਰ ਉਹ ਨੀਚੇ ਸਾਈਡ 'ਤੇ ਆ ਗਈ ਖੱਬੇ ਪਾਸੇ। ਹੁਣ ਇਹਦੀ ਦੇਖੋ ਖੱਬੇ ਪਾਸੇ ਉੱਪਰਲੀ ਸਾਈਡ 'ਤੇ, ਅਤੇ ਨੈਚੁਰਲੀ ਇਹਦੇ ਜਿਹੜੀ ਆ ਡੋਟ ਜਿਹੜੀ ਆ ਉਹ ਨੀਚੇ ਆਏਗੀ। ਠੀਕ ਹੈ ਜੀ, ਨੀਚੇ ਕਿੱਥੇ ਹੈਗੀ, ਸੱਜੇ ਪਾਸੇ। ਹੁਣ ਤੁਸੀਂ ਆ ਦੇਖੋ ਸਿੱਧੀ ਆਵਲੀ ਜਿਹੜੀ ਆ ਸ਼ੇਪ ਜਿਹੜੀ ਸਾਨੂੰ ਇਸ ਤਰ੍ਹਾਂ ਦੀ ਦਿਖਾਈ ਦੇ ਰਹੀ ਹੈ, ਇਹਦਾ ਸਹੀ ਆਂਸਰ ਜਿਹੜਾ ਵਾ 3rd ਆਪਸ਼ਨ। ਹੁਣ ਨੈਕਸਟ ਕੁਸ਼ਚਨ ਵੀ ਸ਼ੇਪਸ ਵਾਲੇ ਆ, ਇਹ ਵੀ ਕਾਫੀ ਈਜ਼ੀ ਆ ਜੀ। ਠੀਕ ਹੈ ਜੀ, ਹੁਣ ਇਹਦੇ ਵਿੱਚ ਦੇਖੋ ਇਹ ਡਾਇਗਰਾਮ ਆਪਾਂ ਪੂਰੀ ਕਰਨੀ ਹੈ ਜੀ। ਠੀਕ ਹੈ ਜੀ, ਹੁਣ ਇਹਦੇ ਵਿੱਚ ਦੇਖੋ ਆਹ ਜਿਹੜੀ ਚੀਜ਼ਾਂ, ਇਹ ਬੋਕਸ ਜੇ ਬਣੇ ਆ। ਹੁਣ ਦੇਖੋ ਇਹ ਵੀ ਨਹੀਂ ਬਣ ਰਿਹਾ, ਇਹ ਵੀ ਨਹੀਂ ਬਣ ਰਿਹਾ, ਇਹ ਵੀ ਨਹੀਂ ਬਣ ਰਿਹਾ। ਆਹ ਦੇਖੋ ਇਹ ਛੋਟੀ ਜਿਹੀ ਡੱਬੀ ਆ। ਠੀਕ ਹੈ ਜੀ, ਜੇਕਰ ਆਪਾਂ ਨੂੰ ਇਹਦੇ ਵਿੱਚ ਐਡ ਕਰਾਂਗੇ ਤਾਂ ਇਹ ਪੂਰਾ ਜਿਹੜਾ ਬੋਕਸ ਜਿਹੜਾ ਵਾ ਉਹ ਬਣ ਜਾਏਗਾ। ਠੀਕ ਹੈ ਜੀ, ਇਹਦਾ ਸਹੀ ਆਂਸਰ ਕੀ ਹੈਗਾ, 3rd। ਨੈਕਸਟ ਕੁਸ਼ਚਨ ਵੀ ਇਸੇ ਤਰ੍ਹਾਂ ਸ਼ੇਪਸ। ਹੁਣ ਇਹਦੇ ਵਿੱਚ ਤੁਸੀਂ ਸਮਝਣਾ, ਦੇਖੋ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ, ਇੱਥੇ ਵਾਈਟ ਆ, ਫਿਰ ਬਲੈਕ, ਫਿਰ ਵਾਈਟ, ਫਿਰ ਬਲੈਕ, ਫਿਰ ਵਾਈਟ। ਹੁਣ ਇੱਧਰ ਕੀ ਹੈਗੀ, ਬਲੈਕ ਅਤੇ ਵਾਈਟ, ਮਤਲਬ ਇਹ ਸਾਈਡ ਕੀ ਹੋਣੀ ਚਾਹੀਦੀ ਆ, ਬਲੈਕ ਹੋਣੀ ਚਾਹੀਦੀ ਆ। ਠੀਕ ਹੈ, ਹੁਣ ਆਹ ਤੁਸੀਂ ਦੇਖੋ ਇਹਦੇ ਵਿੱਚ ਆਹ ਵਾਲਾ ਬਲੈਕ ਹੈ ਅਤੇ ਇੱਧਰ ਵਾਈਟ ਆ। ਠੀਕ ਹੈ ਜੀ, ਇਹਦਾ ਸਹੀ ਆਂਸਰ ਕੀ ਆਏਗਾ, 2rd। ਨੈਕਸਟ ਕੁਸ਼ਚਨ ਵੀ ਈਜ਼ੀ ਕੁਸ਼ਚਨ ਆ। ਪਿਛਲੇ ਮੈਂ ਉਹਦੇ ਵਿੱਚ ਵੀ ਦੱਸਿਆ ਸੀ ਸਰ ਤੁਹਾਨੂੰ ਕਿ ਇਸ ਤਰ੍ਹਾਂ ਦਾ, ਉਹਦੇ ਵਿੱਚ ਵੀ ਪਿਛਲਾ ਸੈਂਪਲ ਪੇਪਰ ਉਹਦੇ 'ਚ ਵੀ ਮੈਂ ਸੋਲਟ ਆਊਟ ਕਰਾਇਆ ਸੀ, ਅਤੇ ਇਸ ਦੇ ਨਾਲ ਦਾ ਕੁਸ਼ਚਨ ਵੀ ਤੁਹਾਨੂੰ ਆ ਸਕਦਾ, ਧਿਆਨ ਨਾਲ ਸਮਝਣਾ ਹੁਣ। ਠੀਕ ਹੈ ਜੀ, ਹੁਣ ਇਹਦੇ ਵਿੱਚ ਦੇਖੋ ਉਹਨੇ ਕੀ ਕਿਹਾ ਕਿ ਮੀਂਹ ਨੂੰ ਕੀ ਕਿਹਾ ਤਾ ਜੀ, ਮੀਂਹ ਕੀ ਹੁੰਦਾ, ਪਾਣੀ, ਪਾਣੀ ਕੀ ਹੁੰਦੀ ਹੈ, ਸੜਕ, ਸੜਕ ਕੀ ਹੁੰਦੀ ਹੈ, ਬੱਦਲ, ਬੱਦਲ ਕੀ ਹੁੰਦੇ, ਅਸਮਾਨ, ਅਸਮਾਨ ਕੀ ਹੁੰਦੇ, ਸਮੁੰਦਰ, ਸਮੁੰਦਰ ਕੀ ਹੁੰਦੇ ਆ, ਰਸਤਾ। ਤੂੰ ਦੱਸੋ ਕਾਰਾਂ ਕਿੱਥੇ ਚੱਲਦੀਆਂ। ਹੁਣ ਤੁਹਾਡੇ ਕੋਲ ਦੋ ਆਪਸ਼ਨ ਵਾ ਕਿ ਦੇਖੋ ਕਾਰ ਜਿਹੜੀ ਚੱਲਦੀ ਆ, ਜਾਂ ਤਾਂ ਉਹ ਚੱਲਦੀ ਹੈ ਜੀ ਸੜਕ 'ਤੇ, ਅਤੇ ਜਾਂ ਚੱਲਦੀ ਆ ਰਸਤੇ 'ਤੇ। ਠੀਕ ਹੈ ਜੀ,
ਪਰ ਆਪਾਂ ਮੇਨਲੀ ਜਿਹੜੀ ਕਾਰ ਚਲਾਉਂਦੇ ਹਾਂ ਉਹ ਸੜਕ ਦੇ ਉੱਪਰ ਚਲਾਉਂਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਦੇਖਣਾ ਕਿ ਸੜਕ ਕੀ ਆ। ਹੁਣ ਇੱਥੇ ਦੇਖੋ ਸੜਕ ਨੂੰ ਕੀ ਕਿਹਾ ਗਿਆ ਵਾ, ਬੱਦਲ। ਇਹਦਾ ਸਾਡਾ ਸਹੀ ਆਂਸਰ ਕੀ ਹੈਗਾ, ਬੱਦਲ। ਅਤੇ ਪਿਛਲੇ ਪੇਪਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਸ਼ਚਨ ਹੀ, ਇਸ ਕਰਕੇ ਪੋਸੀਬਿਲਿਟੀ ਕਿ ਇੱਦਾਂ ਦਾ ਕੁਸ਼ਚਨ ਤੁਹਾਨੂੰ ਆ ਸਕਦਾ ਵਾ। ਅਤੇ ਇਸ ਤਰ੍ਹਾਂ ਇਹਨੂੰ ਸਮਝ ਕੇ ਕਰ ਲੈਣਾ, ਆਰਾਮ ਨਾਲ ਤੁਸੀਂ ਜਿਹੜਾ ਆਪਣਾ ਆਂਸਰ ਜਿਹੜਾ ਵਾ ਉਹ ਲਿਖ ਸਕਦੇ ਜੇ, ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਜੀ, ਇਸ ਤਰ੍ਹਾਂ ਦਾ ਵੀ ਕੁਸ਼ਚਨ ਆਉਣਗੇ ਤੁਹਾਨੂੰ, ਠੀਕ ਹੈ। ਜਿਵੇਂ ਏ ਬੀ ਦੀ ਮਦਰ ਹੈ, ਬੀ ਸੀ ਦਾ ਫਾਦਰ ਹੈ, ਇਸ ਤਰ੍ਹਾਂ ਦੇ ਕੁਸ਼ਚਨ ਜਿਹੜੇ ਉਹ ਆਉਂਦੇ ਹੁੰਦੇ ਤੁਹਾਨੂੰ, ਠੀਕ ਹੈ। ਇਹ ਵੀ ਕੁਸ਼ਚਨ ਜ਼ਰੂਰ ਆਏਗਾ ਤੁਹਾਨੂੰ, ਇਹਦੇ ਨਾਲ ਦਾ ਰਲਦਾ ਮਿਲਦਾ ਕੁਸ਼ਚਨ ਆ ਸਕਦਾ, ਠੀਕ ਹੈ ਜੀ। ਜਿਵੇਂ ਇਹਦੇ ਵਿੱਚ ਪਹਿਲਾ ਹੈਗਾ ਜੀ, ਏ ਅਤੇ ਬੀ, ਏ ਹਿੰਦੀ ਪੜ੍ਹਾਉਂਦਾ, ਠੀਕ ਹੈ, ਅਤੇ ਬੀ ਪੜ੍ਹਾਉਂਦਾ ਜੀ ਇੰਗਲਿਸ਼, ਸੀ ਪੜ੍ਹਾਉਂਦਾ ਭੂਗੋਲ, ਬੀ ਪੜ੍ਹਾਉਂਦਾ ਜੀ ਅੰਗਰੇਜ਼ੀ, ਡੀ ਪੜ੍ਹਾਉਂਦਾ ਹਿੰਦੀ, ਅਤੇ ਏ ਪੜ੍ਹਾਉਂਦਾ ਹਿਸਾਬ, ਈ ਪੜ੍ਹਾਉਂਦਾ ਹਿਸਟਰੀ, ਅਤੇ ਬੀ ਪੜ੍ਹਾਉਂਦਾ ਪੰਜਾਬੀ। ਹੁਣ ਆਪਾਂ ਇਹ ਦੇਖ ਲਿਆ, ਹੁਣ ਆਪਾਂ ਇਹਨਾਂ ਦੇ ਆਂਸਰ ਦੇਣੇ ਜੀ, ਠੀਕ ਹੈ। ਪਹਿਲਾ ਕੁਸ਼ਚਨ ਕੀ ਹੈਗਾ, ਇਹਨਾਂ ਵਿੱਚੋਂ ਕਿਹੜਾ ਅਧਿਆਪਕ ਸਭ ਤੋਂ ਵੱਧ ਵਿਸ਼ੇ ਪੜ੍ਹਾਉਂਦਾ ਹੈ। ਹੁਣ ਤੁਸੀਂ ਦੇਖੋ ਇੱਥੇ ਏ ਬੀ ਸੀ ਡੀ ਈ ਆ। ਹੁਣ ਦੇਖੋ ਏ ਕਿੰਨੇ ਵਾਰੀ ਆਇਆ, ਇੱਕ ਦੋ, ਠੀਕ ਹੈ ਜੀ, ਅਤੇ ਬੀ ਕਿੰਨੇ ਵਾਰੀ ਆਇਆ, ਇੱਕ ਦੋ ਅਤੇ ਤਿੰਨ, ਠੀਕ ਹੈ ਜੀ। ਜ਼ਿਆਦਾ ਵਾਰੀ ਕੀ ਆ ਜੀ, ਬੀ ਆ, ਇਹਦਾ ਸਿੰਪਲ ਜਿਹਾ ਆਂਸਰ ਆ ਗਿਆ, ਫਿਰ ਬੀ ਆ ਗਿਆ ਜੀ, ਕਾਫੀ ਈਜ਼ੀ। ਅਗਲਾ ਕੁਸ਼ਚਨ ਹੈਗਾ, ਕਿਹੜੇ ਅਧਿਆਪਕ ਹਿਸਾਬ ਅਤੇ ਹਿੰਦੀ ਦੋਵੇਂ ਵਿਸ਼ੇ ਕਰਵਾਉਂਦੇ ਆ, ਕਿਹੜੇ ਅਧਿਆਪਕ ਆ ਜਿਹੜੇ ਹਿਸਾਬ ਵੀ ਕਰਾਉਂਦੇ ਆ ਅਤੇ ਹਿੰਦੀ ਵੀ ਕਰਾਉਂਦੇ ਆ। ਚਲੋ ਹੁਣ ਇਹ ਦੇਖ ਲੈਂਦੇ ਹਾਂ ਜੀ ਆਪਾਂ, ਹਿਸਾਬ ਕਰਾਉਂਦੇ ਆ ਜੀ ਏ, ਹਿੰਦੀ ਕਰਾਉਂਦਾ ਡੀ, ਠੀਕ ਹੈ ਜੀ। ਇਸੇ ਤਰ੍ਹਾਂ ਹਿੰਦੀ ਕੌਣ ਕਰਾਉਂਦਾ ਜੀ ਏ, ਇਹਦਾ ਮਤਲਬ ਏ ਅਤੇ ਡੀ ਜਿਹੜੇ ਹਿੰਦੀ ਵੀ ਪੜ੍ਹਾ ਰਹੇ ਆ ਅਤੇ ਹਿਸਾਬ ਵੀ ਪੜ੍ਹਾ ਰਹੇ। ਦੇਖੀਏ ਹੁਣ ਆਂਸਰ ਇਹਦੇ 'ਚ ਹੈਗਾ ਜੀ, ਦੇਖੋ ਚੌਥਾ ਆਂਸਰ ਹੈਗਾ ਜੀ ਏ ਅਤੇ ਡੀ, ਠੀਕ ਹੈ ਜੀ। ਹੁਣ ਅਗਲਾ ਕੁਸ਼ਚਨ ਵੀ ਮੋਸਟ ਇੰਪੋਰਟੈਂਟ ਕੁਸ਼ਚਨ ਆ, ਇਹਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਹਾਂ ਡਿਕਸ਼ਨਰੀ ਓਰਡਰ, ਪੰਜਾਬੀ 'ਚ ਕਹਿੰਦੇ ਆਪਾਂ ਸ਼ਬਦ ਕੋਸ਼। 100% ਇਹਦੇ ਨਾਲ ਦਾ ਵੀ ਤੁਹਾਨੂੰ ਇੱਕ ਕੁਸ਼ਚਨ ਆਉਣਾ ਹੀ ਆਉਣਾ ਵਾ, ਔਰ ਉਹਨੂੰ ਕਿੱਦਾਂ ਸੋਰਟ ਆਊਟ ਕਰਨਾ ਤੁਸੀਂ। ਡਿਕਸ਼ਨਰੀ ਦਾ ਮਤਲਬ ਹੁੰਦਾ ਵਾ ਤੁਹਾਨੂੰ ਏ ਟੂ ਜੈਡ ਅਲਫਾਬੈਟ ਪਤਾ ਹੋਣੇ ਚਾਹੀਦੇ ਆ, ਠੀਕ ਹੈ ਜੀ, ਸਭ ਤੋਂ ਪਹਿਲੀ ਚੀਜ਼। ਦੂਸਰਾ ਕੀ ਆ, ਹੁਣ ਤੁਸੀਂ ਦੇਖਣਾ ਕਿ ਪਹਿਲਾ ਅੱਖਰ ਕੀ ਹੈਗਾ ਇਹਦੇ ਵਿੱਚ। ਸਭ ਤੋਂ ਪਹਿਲਾ ਅੱਖਰ ਕੀ ਹੈ ਜੀ, ਡੀ, ਠੀਕ ਹੈ ਜੀ, ਸਾਰੇ ਡੀ ਅੱਖਰ ਆ। ਫਿਰ ਆਪਾਂ ਦੇਖਣਾ ਜੀ ਸੈਕਿੰਡ ਲੈਟਰ ਕੀ ਆ ਰਿਹਾ ਇਹਦੇ 'ਚ। ਦੇਖੋ ਇਹਦੇ ਵਿੱਚ ਤਿੰਨਾਂ ਵਿੱਚ ਆਈ ਆ, ਇਹਨਾਂ ਦੋਨਾਂ ਵਿੱਚ ਈ ਅਤੇ ਆਈ ਆ। ਹੁਣ ਆਪਾਂ ਦੇਖਣਾ ਸਭ ਤੋਂ ਪਹਿਲਾ ਲੈਟਰ ਕਿਹੜਾ ਆਉਂਦਾ, ਪਹਿਲੇ ਲੈਟਰ ਆਉਂਦਾ ਜੀ ਈ, ਠੀਕ ਹੈ ਜੀ। ਇਹ ਤਾਂ ਮਤਲਬ ਸਾਡਾ ਪਹਿਲਾ ਆਂਸਰ ਕੀ ਆ ਗਿਆ ਇਹਦੇ ਵਿੱਚ, ਦੋ ਨੰਬਰ, ਠੀਕ ਹੈ ਜੀ। ਹੁਣ ਇਹਦੇ ਵਿੱਚ ਦੇਖੋ ਦੋ ਨੰਬਰ, ਇੱਕ ਦੋ ਤਿੰਨ ਆ, ਠੀਕ ਹੈ, ਮਤਲਬ ਵੀ ਇਹ ਵਾਲੀ ਆਪਸ਼ਨ ਜਿਹੜੀ ਆ ਸਾਡੀ ਕਰੋਸ ਹੋ ਗਈ, ਤਿੰਨ ਆਪਸ਼ਨ ਰਹਿ ਗਈਆਂ। ਹੁਣ ਇੱਥੇ ਵੀ ਆਈ ਆ, ਇੱਥੇ ਵੀ ਆਈ ਆ। ਹੁਣ ਆਪਾਂ ਤੀਸਰਾ ਲੈਟਰ ਦੇਖਾਂਗੇ ਜੀ, ਇੱਥੇ ਦੇਖੋ ਵੀ ਵੀ, ਇੱਥੇ ਵੀ ਵੀ ਆ, ਬਟ ਇੱਥੇ ਕੀ ਆ, ਆਰ, ਠੀਕ ਹੈ ਜੀ। ਹੁਣ ਆਪਾਂ ਨੂੰ ਪਤਾ ਕਿ ਪਹਿਲੇ ਆਰ ਆਉਂਦਾ ਫਿਰ ਵੀ ਆਉਂਦਾ, ਇਹਦਾ ਮਤਲਬ ਪਹਿਲੇ ਆਰ ਆਏਗਾ ਫਿਰ ਵੀ ਆਏਗਾ। ਇਹ ਮਤਲਬ ਕਿ ਜਿੱਥੇ ਆਰ ਆ, ਇਹ ਚੌਥੀ ਆਪਸ਼ਨ ਆ, ਮਤਲਬ ਕਿ ਪਹਿਲੇ ਕੀ ਆਇਆ ਸੀ, ਦੋ, ਉਸ ਤੋਂ ਬਾਅਦ ਕੀ ਆ ਗਿਆ ਜੀ, ਚਾਰ, ਠੀਕ ਹੈ ਜੀ। ਹੁਣ ਆਪਾਂ ਇੱਥੇ ਦੇਖੀਏ ਤਾਂ ਇੱਥੇ ਦੇਖੋ ਪਹਿਲੇ 'ਚ ਵੀ ਦੋ ਚਾਰ ਆ, ਇਹਦੇ 'ਚ ਵੀ ਦੋ ਚਾਰ ਆ, ਇਹਦੇ 'ਚ ਵੀ ਦੋ ਚਾਰ ਆ, ਅਜੇ ਵੀ ਸਾਡਾ ਸਵਾਲ ਜਿਹੜਾ ਪੂਰਾ ਨਹੀਂ ਹੋਇਆ। ਫਿਰ ਆਪਾਂ ਕੀ ਕਰਾਂਗੇ, ਹੁਣ ਤੁਹਾਡੇ ਕੋਲ ਤਿੰਨ ਆਪਸ਼ਨ ਰਹਿ ਗਈਆਂ। ਹੁਣ ਇਹਦੇ ਵਿੱਚ ਪਹਿਲਾ ਲੈਟਰ, ਦੂਜਾ ਲੈਟਰ, ਤੀਸਰਾ ਲੈਟਰ ਹੋ ਗਿਆ, ਹੁਣ ਆਪਾਂ ਦੇਖਾਂਗੇ ਚੌਥਾ ਲੈਟਰ। ਹੁਣ ਦੇਖੋ ਪਹਿਲੇ ਹੈਗਾ ਆਈ, ਫਿਰ ਈ, ਅਤੇ ਉਸ ਤੋਂ ਬਾਅਦ ਹੈਗਾ ਫਿਰ ਆਈ। ਹੁਣ ਫਿਰ ਕਲੀਅਰ ਹੈ ਜੀ, ਪਹਿਲੇ ਕੀ ਆਏਗਾ, ਆਈ, ਆਈ ਕਿਹਦੇ ਵਿੱਚ ਆ, ਠੀਕ ਹੈ ਜੀ, ਤੀਸਰੇ ਦੇ ਵਿੱਚ ਆ, ਠੀਕ ਹੈ। ਹੁਣ ਸਾਡੇ ਕੋਲ ਕੀ ਆਂਸਰ ਆ ਰਿਹਾ ਜੀ,
एक पहला, दूसरा, फिर चौथा, फिर तीसरा। बस इतने तक करना जी, साढ़ा सवाल आया ना आंसर। आ देखो तीसरा ऑप्शन है, दूसरा, तीसरा, पहला ते पंजवा। ठीक है जी, ये साढ़ा दूसरी ऑप्शन आ गई जी, दूसरा, चौथा, ठीक है, तीसरा, फिर पहला आएगा, फिर पंजवा आएगा। देखो चौथे इतने चौथे विच देखो डी आया, तो ये की ही एस, इस करके लास्ट में आएगा। ये क्वेश्चन इस तरह का आता, तो इसमें तुम्हें बड़े ध्यान ना समझना और ध्यान ना करना। अगला क्वेश्चन भी काफ़ी मतलब कि मोस्ट इंपोर्टेंट है, इस तरह के क्वेश्चन भी तुम्हें आएंगे। हुण जिवें कि ये की पूछा गया कि बीते कल तो एक दिन पहला की सी शनिवार, मतलब कि बीते कल तो पहला ही शनिवार, बीत्या कल की हो गया संडे, हुण किहदी गल कर रहे हो, मंडे की। हुण उन्हें की किया कि आने वाले कल तो बाद, मतलब कि मंडे तो बाद की आएगा ट्यूजडे, कल तो बाद केड़ा दिन आएगा ट्यूजडे तो बाद, मतलब केड़ा दिन आएगा वेडनेसडे। तो यह सिंपल जहा आंसर आ गया जी, बुधवार। ठीक है जी, बस दो क्वेश्चन है जी, नाल ही वीडियो आप खत्म कर देनी है। उस तो बाद प्रभजोत अपने घर तो 15 किलोमीटर दिशा उत्तर वल जाती है। ठीक है जी, 15 किलोमीटर उत्तर दिशा वल जाती है जी। ठीक है जी, उस तो बाद हाँ जी, हुण इहदे विच जिहड़ा 29 क्वेश्चन है, ये जी प्रभजोत अपने घर तो 15 किलोमीटर उत्तर दिशा वल चले गई। ठीक है जी, 15 किलोमीटर चले गई, उस तो बाद फिर खब्बे मुड़ के 8 किलोमीटर चलती है। हुण वो अपने घर तो किन्नी दूरी पर है? ठीक है जी, हुण मेनली ज़्यादातर की करनगे कि इहनूं प्लस करनगे, 15 ते 8 किन्ने हो गए जी, 23। ठीक है जी, इत्थे देखिए जी 23 आंसर हैगा जी, आ देखो 23 किलोमीटर हैगा, बट ये आंसर साडा नहीं हैगा। हुण इहदा आंसर किवें आएगा वह भी मैं तुहानूं दस दिंदा। हुण देखो 15 किलोमीटर चली नॉर्थ, फिर 8 किलोमीटर चली लैफ्ट। ठीक है, यदा मेन आपां कटना होए कंकलूजन, तो यदा आंसर जोड़ा वा इस तरह निकलेगा। ठीक है जी, हुण सारी मैं जे कैलकुलेशन करा तो ये आंसर आता, ये बनता जी 289। ठीक है जी, 15 का स्केयर 8 का स्केयर दोनों प्लस किया, ये आ गया जी 289, यानी कि 225 आ गया 15 का स्केयर, तो 8 का आ गया जी 64, ये बन गया साढ़े को 289। ठीक है जी, उस तो बाद सी का स्केयर आ गया जी 289, स्केयर हट गया इतों, इधर आ गया स्केयर। हुण इहदा आपां जे स्केयर रूट हटाना होए तो यदा आंसर की आएगा 17। ठीक है जी, इस करके यदा आंसर की आएगा 17। इस करके तुसीं बड़े ध्यान नाल सोच समझ के आंसर देना। कुछ बच्चे की करनगे, जे मान लो इदां दा क्वेश्चन आएगा तो वह की करनगे कि उपर गया इधर गया 15 ते 8 किन्ने हो गए, उन्होंने प्लस कर देंगे। बट बड़े ध्यान दे नाल इदां दा जे क्वेश्चन आ जाता, तुहानूं मैं फार्मूला दसता, फिर दोबारा दस दिना फार्मूला। जिदा का क्वेश्चन आए सी का स्केयर इक्वल टू जिनी उस वैल्यू दी हुई है वह स्केयर करना। ठीक है जी, फिर वह स्केयर कर देना। ठीक है जी, उस तो बाद करके सॉर्ट आउट कर देना। चलो जी, अपना बिल्कुल लास्ट क्वेश्चन आ गया, उस तो बाद मैं ये वीडियो क्लोज़ कर देनी है। हाँ जी, हुण इस क्वेश्चन दे विच बड़े ध्यान दे नाल आपां इहदे विच जिहड़ियां डायग्राम्स दित्तियां होणगियां या जो शेप्स दित्ती आ उहनां नूं काउंट करना, ते काउंट करके आपां उहदी गिनती जिहड़ी आ उह आपां लिख देनी आ। ते इह जिद्दां इहदे नाल दे कोई भी जे तुहानूं कोई क्वेश्चन आंदा, ठीक है जी, ट्रायंगल वाला आ सकदा, रैक्टेंगल वाला आ सकदा जी, स्केयर वाला आ सकता कि ये इन्नी
ਫਿੰਗਰਸ ਹੈਗੀਆਂ ਇਹਨਾਂ 'ਚ ਕਾਊਂਟ ਕਰੋ ਅਤੇ ਕਿੰਨੀਆਂ ਹੈਗੀਆਂ, ਠੀਕ ਹੈ। ਉਹ ਤੁਸੀਂ ਸਾਰੀਆਂ ਦੇ ਵਿੱਚ ਗਿਣ ਲੈਣੀਆਂ, ਕਾਊਂਟ ਕਰ ਲੈਣੀਆਂ, ਠੀਕ ਹੈ ਜੀ। ਹੁਣ ਇਹ ਸਾਰੀਆਂ ਜੇ ਆਪਾਂ ਕਾਊਂਟ ਕਰੀਏ ਤਾਂ ਇਹ ਸਾਰੀਆਂ ਬਣਦੀਆਂ ਜੀ 89, ਠੀਕ ਹੈ। ਬਾਕੀ ਜੋ ਵੀ ਤੁਹਾਨੂੰ ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕੁਸ਼ਚਨ ਆਏਗਾ ਤੁਸੀਂ ਉਹਦੇ ਵਿੱਚ ਸਾਰੀਆਂ ਗਿਣ ਲੈਣੀਆਂ, ਠੀਕ ਹੈ ਜੀ। ਜਿੱਦਾਂ ਇੱਥੋਂ 1, 2, 3, 4 ਇੱਦਾਂ ਕਰਕੇ ਸਾਰੀਆਂ ਗਿਣ ਲੈਣੀਆਂ ਜੀ। ਜਿੰਨੇ ਜਿੰਨੇ ਸਕੇਅਰ ਬਣਦੇ ਆ ਉਹ ਸਾਰੇ ਕੰਨ ਜਿਹੜੇ ਬਣਦੇ ਆ, ਕਿਊਬ ਜਿਹੜੇ ਬਣਦੇ ਆ ਉਹ ਆਪਾਂ ਗਿਣ ਲੈਣੇ, ਇਹਦੇ ਵਿੱਚ ਜਿੰਨੇ ਵੀ ਕਿਊਬ ਆਉਣਗੇ ਉਹਨਾਂ ਨੂੰ ਟੋਟਲ ਕਰ ਲੈਣਾ ਤੁਸੀਂ। ਇਹ ਥੋੜ੍ਹਾ ਲੋਜਿਕ ਜਿਹੜਾ ਤੁਸੀਂ ਤੁਹਾਨੂੰ ਜਿਹੜਾ ਉੱਥੇ ਲਗਾਉਣਾ ਪਏਗਾ। ਸੋ ਇਹ ਸੀ ਅੱਜ ਦੀ ਰੀਜਨਿੰਗ ਦੀ ਕਲਾਸ, ਜਿਹਦੇ ਵਿੱਚ ਤੁਹਾਨੂੰ ਮੈਂ ਕੋਸ਼ਿਸ਼ ਕੀਤੀ ਹੈ ਕਿ ਵਧੀਆ ਤਰੀਕੇ ਨਾਲ ਦੱਸਦਾ। ਅਤੇ ਨੈਕਸਟ ਜਿਹੜੀ ਆਪਾਂ ਕਲਾਸਾਂ ਲਵਾਂਗੇ ਦੂਜੇ ਸਬਜੈਕਟ ਜਿਹੜੇ ਉਹਨਾਂ ਦੇ ਬਾਰੇ ਵੀ ਤੁਹਾਨੂੰ ਮੈਂ ਸਮਝਾਊਂਗਾ ਸਾਰਾ, ਠੀਕ ਹੈ। ਫਿਰ ਵੀ ਜੇ ਕੋਈ ਤੁਹਾਡਾ ਕੁਐਸਚਨ ਕਿਊਰੀ ਹੈਗੀ ਹੈ ਤਾਂ ਕਮੈਂਟ ਸੈਕਸ਼ਨ 'ਚ ਲਿਖ ਦੇਣਾ। ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਆਪਣੇ ਦੋਸਤਾਂ ਨਾਲ ਇਹਨੂੰ ਸ਼ੇਅਰ ਕਰ ਦੇਣਾ, ਜਿਸ ਨਾਲ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਆ ਮਿਲਦੀ ਰਹੇ। ਅਤੇ ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰੂੰਗਾ, ਮਿਲਾਂਗਾ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਸਾਰਿਆਂ ਨੂੰ ਗੁੱਡ ਬਾਏ, ਜੈ ਹਿੰਦ।